ਗੁਰਮਤ ਸਿਧਾਂਤ ਦੇ ਵਿੱਚ ਜਿਹੜੇ ਜਿਸ ਜਿਹੜੇ ਰੂਪ ਅਸੀਂ ਅਕਾਲ ਬੋਧਕ ਸ਼ਬਦ ਵਰਤਦੇ ਹਾਂ ਜਿਹੜੇ ਆਪਣੇ ਆਪ ਨੂੰ ਅੱਜ ਬਾਬੇ ਹੋਣ ਦਾ ਗੁਰੂ ਹੋਣ ਦਾ ਪ੍ਰਗਟਾਵਾ ਕਰ ਰਹੇ ਨੇ ਮੈਨੂੰ ਤਾਂ ਇੰਝ ਲੱਗਦਾ ਹੈ ਗੀਤ ਦੀਆਂ ਸਾਰੀਆਂ ਸਤਰਾਂ ਕਿ ਉਹਨਾਂ ਲੋਕਾਂ ਦੇ ਉੱਪਰ ਜਿਹੜੇ ਅੱਜ ਦੇਹਧਾਰੀ ਗੁਰੂ ਬਣ ਕੇ ਠੱਗ ਰਹੇ ਨੇ ਉਹਨਾਂ ਦੇ ਉੱਪਰ ਚੋਟ ਕੀਤੀ ਗਈ ਪਰ ਉਹ ਗੱਡੀਆਂ ਦੇ ਸ਼ਬਦ ਆਉਣ ਕਰਕੇ ਉਹਨਾਂ ਲੋਕਾਂ ਨੂੰ ਗੁੱਸਾ ਲੱਗ ਗਿਆ ਜਿਨ੍ਹਾਂ ਦੇ ਕੋਲ ਮਹਿੰਗੀਆਂ ਗੱਡੀਆਂ ਨੇ ਸੋ ਗੁਰੂ ਸਾਹਿਬ ਪਹਿਲਾਂ ਤਾਂ ਇਹ ਵੇਖਣਾ ਪਵੇਗਾ ਕਿ ਉਹ ਜਿਹੜਾ ਸੰਬੰਧਿਤ ਗੀਤਕਾਰ ਹੈ ਜਾਂ ਜਿਹੜਾ ਸੰਬੰਧਿਤ ਗਾਇਕ ਹੈ ਜਿਸਨੇ ਬੋਲਿਆ ਉਹਨੂੰ ਸੰਬੋਧਿਤ ਕਿਸ ਨੂੰ ਹੈ ਉਹਨੇ ਕਿਸ ਦੇ ਉੱਪਰ ਕਿਸ ਖਰੀਦ ਦੇ ਉੱਪਰ ਕਿਸ ਜਿਹੜਾ ਧਾਰਮਿਕ ਨਿਘਾਰ ਹੈ ਉਹ ਕਿਹਦੇ ਉੱਪਰ ਚੋਟ ਕੀਤੀ ਹੈ ਦੂਸਰੀ ਗੱਲ ਕੀ ਇਹ ਜਿਹੜੇ ਲੋਕ ਵਿਰੋਧ ਚ ਆਏ ਨੇ ਕੀ ਇਹਨਾਂ ਨੇ ਆਪਣੇ ਆਪ ਨੂੰ ਗੁਰੂ ਨਾਨਕ ਸਾਹਿਬ ਦੇ ਦੁੱਲ ਆਪਣੇ ਆਪ ਨੂੰ ਤਸਲੀਮ ਕਰ ਲਿਆ ਜੇਕਰ ਕਰ ਲਿਆ ਤਾਂ ਇਹ ਕੌਮ ਦੇ ਵਾਸਤੇ ਇੱਕ ਬੜੀ ਮਾੜੀ ਘਟਨਾ ਹੈ ਕਿ ਗੁਰੂ ਨਾਨਕ ਸਾਹਿਬ ਦੇ ਨਾਲ ਜੋੜ ਕੇ ਕੋਈ ਗੱਲ ਕੀਤੀ ਜਾਂਦੀ ਹੈ ਕਿ ਗੁਰੂ ਨਾਨਕ ਸਾਹਿਬ ਨੇ ਆਪਣੇ ਜੀਵਨ 'ਚ ਆਹ ਘਟਨਾ ਘਾਲਦੀ ਤੇ ਅੱਜ ਆਪਣੇ ਆਪ ਨੂੰ ਗੁਰੂ ਸਾਹਿਬ ਦੇ ਪੈਰੋਕਾਰ ਖਾਉਣ ਵਾਲੇ ਇਹ ਨਹੀਂ ਕਰ ਰਹੇ ਤਾਂ ਕੀ ਇਹ ਲੋਕ ਆਪਣੇ ਆਪ ਨੂੰ ਗੁਰੂ ਸਾਹਿਬ ਦੇ ਨਾਲ ਜੋੜ ਕੇ ਵੇਖ ਰਹੇ ਨੇ ਦੂਜੀ ਗੱਲ ਹੈ ਕਿ ਜੇਕਰ ਇਸ ਗੀਤ ਦੇ ਵਿੱਚੋਂ ਕੋਈ ਸੱਚ ਪ੍ਰਗਟ ਹੋਇਆ ਕਿਉਂਕਿ ਅਕਸਰ ਸੱਚ ਹੀ ਗੁੱਸਾ ਲੱਗਦਾ ਹੈ ਪਰ ਸੱਚ ਪੁਰਾਣਾ ਨਾ ਥੀਏ ਸੱਚ ਪੁਰਾਣਾ ਵੀ ਨਹੀਂ ਹੁੰਦਾ ਕਿਉਂਕਿ ਕੂੜ ਦੇ ਖੁੱਟੇ ਨਾਨਕਾ ਕੋੜਕ ਸੱਚ ਰਹੀ ਜਦੋਂ ਸਾਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਸੇ ਦੀ ਕੀਤੀ ਹੋਈ ਟਿੱਪਣੀ ਦਾ ਜਾਂ ਕਿਸੇ ਦੇ ਰੂਪ 'ਚ ਕਿਸੇ ਗੱਲ ਦਾ ਗੁੱਸਾ ਲੱਗਦਾ ਜਾਂ ਜਦੋਂ ਅਸੀਂ ਅੱਗ ਬਗੁੱਲੇ ਹੋ ਜਾਂਦੇ ਹਾਂ ਤਾਂ ਮੇਰੇ ਖਿਆਲ ਦੇ ਨਾਲ ਕਿਤੇ ਨਾ ਕਿਤੇ ਸਾਡੀ ਇੱਕ ਹੋਮੇ ਨੂੰ ਜਿਹੜੀ ਹੈ ਉਹ ਸੱਟ ਲੱਗ ਰਹੀ ਹੁੰਦੀ ਹੈ ਹੁਣ ਇੱਥੇ ਕਿ ਇਸ ਗੀਤ ਤੋਂ ਵਿੱਚੋਂ ਜਿਹੜਾ ਇੱਕ ਸੱਚ ਪ੍ਰਗਟ ਹੋਇਆ ਹੈ ਉਹਦੇ ਨਾਲ ਉਹਨੇ ਇੱਕ ਹਰ ਇੱਕ ਮਨੁੱਖ ਨੂੰ ਚਿੰਤਨ ਕਰਨ ਵਾਸਤੇ ਮਜਬੂਰ ਕਰ ਦਿੱਤਾ ਹੈ ਕਿ ਅੱਜ ਜਿਹੜੇ ਸੰਤ ਮਹਾਂਪੁਰਸ਼ ਜਾਂ ਬ੍ਰਹਮ ਗਿਆਨੀ ਖਵਾ ਰਹੇ ਨੇ ਇਹਨਾਂ ਦੇ ਸਹਿਜ ਦਾ ਮਿਆਰ ਕਿੰਨਾ ਨੀਵਾਂ ਹੈ ਗੱਲ ਤਾਂ ਆਪਣੇ ਆਪ ਨੂੰ ਗੁਰੂ ਨਾਨਕ ਸਾਹਿਬ ਨਾਲ ਜੋੜ ਕੇ ਵੇਖਣ ਦੀ ਕਰ ਰਹੇ ਨੇ ਤੇ ਗੁਰੂ ਪਾਤਸ਼ਾਹ ਕਹਿ ਰਹੇ ਨੇ ਕੋਈ ਕਹੇ ਭੂਤਨਾ ਕੋਈ ਕਹੇ ਬਤਾਲਾ ਗੁਰੂ ਪਾਤਸ਼ਾਹ ਕਹਿ ਰਹੇ ਨੇ ਕਿ ਗੁਰੂ ਪਾਤਸ਼ਾਹ ਨੇ ਤੇ ਇੱਥੋਂ ਤੱਕ ਕਿ ਗੁਰੂ ਪਾਤਸ਼ਾਹ ਦੀ ਬਾਣੀ ਨੂੰ ਪੜ੍ਹ ਕੇ ਵੇਖੋ ਗੁਰੂ ਪਾਤਸ਼ਾਹ ਨੇ ਆਪਣੇ ਨਾਂ ਦੇ ਨਾਲ ਕਿਤੇ ਮੈਂ ਸ਼ਬਦ ਦੀ ਵਰਤੋਂ ਨਹੀਂ ਕੀਤੀ ਅਕਸਰ ਜਦੋਂ ਮੈਂ ਧਾਰਮਿਕ ਸਾਹਿਤ ਪੜ੍ਹਦਾ ਜਾਂ ਹੋਰ ਬਾਕੀ ਕੌਮੀਅਤਾਂ ਦੇ ਧਾਰਮਿਕ ਗ੍ਰੰਥ ਪੜ੍ਹਦਾ ਤਾਂ ਮੈਂ ਬੜਾ ਹੈਰਾਨ ਹੁੰਦਾ ਕਿ ਗੀਤਾ ਦੇ ਕੋਈ 700 ਕਰੀਬ ਸਲੋਕ ਨੇ ਤੇ ਉਹਨਾਂ ਦੇ ਵਿੱਚ 500 ਤੋਂ ਵੱਧ ਵਾਰੀ ਕ੍ਰਿਸ਼ਨ ਆਪਣੇ ਆਪ ਨੂੰ ਮੈਂ ਸ਼ਬਦ ਦੀ ਵਰਤੋਂ ਕਰਦਾ ਕਿਤੇ ਮੈਂ ਆਹ ਕਰ ਸਕਦਾ ਮੈਂ ਆਹ ਕਰ ਸਕਦਾ ਤੇ ਤੁਸੀਂ ਸਮੁੱਚੇ ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਕਰੀਏ ਸਮੁੱਚੇ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਨੇ ਇੱਥੇ ਮੈਂ ਸ਼ਬਦ ਦੀ ਵਰਤੋਂ ਕੀਤੀ ਹੈ ਉੱਥੇ ਮੈਂ ਨੀਚ ਮੈਂ ਗਰੀਬ ਮੈਂ ਮਸਕੀਨ ਮੈਂ ਦਾਸ ਕਿਤੇ ਵੀ ਇਸ ਤਰ੍ਹਾਂ ਨਹੀਂ ਕੀਤਾ ਇੰਨਾ ਸਹਿਜ ਇੰਨੀ ਸਹਿਜ ਦੀ ਅਵਸਥਾ ਪਰ ਦੂਜੇ ਪਾਸੇ ਅੱਜ ਦੇ ਆਪਣੇ ਆਪ ਨੂੰ ਗੁਰੂ ਨਾਨਕ ਸਾਹਿਬ ਦੇ ਪੈਰੋਕਾਰ ਅਖਵਾਉਣ ਵਾਲੇ ਲੋਕਾਂ ਦੀ ਮਾਨਸਿਕਤਾ ਦੇ ਵਿੱਚ ਇੰਨਾ ਕ੍ਰੋਧ ਕਿ ਉਹ ਇੰਨੀ ਛੇਤੀ ਅੱਗ ਬੂਲੇ ਹੋ ਗਈ ਹੁਣ ਇੱਥੋਂ ਇਹ ਪਤਾ ਲੱਗਦਾ ਹੈ ਕਿ ਇਹਨਾਂ ਦੇ ਸਹਿਜ ਦਾ ਮਿਆਰ ਜਿਹੜਾ ਹੈ ਉਹ ਕਿੰਨਾ ਨੀਵਾਂ ਹੈ ਤੇ ਜਿਹੜੇ ਜਿਸ ਤਰ੍ਹਾਂ ਦੇ ਲਿਖਾਏ ਜਾਂ ਜਿਸ ਤਰ੍ਹਾਂ ਦੇ ਵਿਸ਼ੇਸ਼ਣ ਇਹਨਾਂ ਦੇ ਨਾਵਾਂ ਨਾਲ ਲੱਗ ਰਹੇ ਨੇ ਬ੍ਰਹਮ ਗਿਆਨੀ ਸਾਧੂ ਸੰਤ ਬ੍ਰਹਮਦਰਸ਼ੀ ਉੱਥੇ ਵੇਖਣਾ ਪਵੇਗਾ ਕਿ ਉਹਨਾਂ ਲੋਕਾਂ ਦੀ ਜਿਹੜੀ ਪਰਿਭਾਸ਼ਾ ਗੁਰਬਾਣੀ ਦੇ ਵਿੱਚ ਹੈ ਉਹ ਕੀ ਹੈ ਗੁਰੂ ਪਾਤਸ਼ਾਹ ਤਾਂ ਕਹਿੰਦੇ ਨੇ ਕਿ ਬ੍ਰਹਮ ਗਿਆਨੀ ਕੋ ਧੀਰਜ ਏਕ ਕੋ ਬੁਸਦਾ ਕੋ ਖੋਦੇ ਕੋ ਚੰਦਨ ਲੇਪੇ ਕਹਿੰਦੇ ਬ੍ਰਹਮ ਗਿਆਨੀ ਤਾਂ ਇੱਕ ਧਰਤੀ ਵਰਗਾ ਹੁੰਦਾ ਹੈ ਭਾਵੇਂ ਉਹਨੂੰ ਕੋਈ ਕਹੀ ਲੈ ਕੇ ਖੋਦਣਾ ਸ਼ੁਰੂ ਕਰ ਦੇ ਤੇ ਭਾਵੇਂ ਉਹਦੇ ਤੇ ਕੋਈ ਚੰਦਨ ਲੇਪਣਾ ਸ਼ੁਰੂ ਕਰ ਦੇਵੇ ਉਹਨੂੰ ਪਰਵਾਹ ਹੀ ਕੋਈ ਨਹੀਂ ਉਹ ਤਾਂ ਹਰਕ ਸੁੱਖ ਤੇ ਰਹੇ ਨਿਆਰਾ ਬ੍ਰਹਮ ਗਿਆਨ ਦੀ ਅਵਸਥਾ ਤਾਂ ਦੁੱਖ ਸੁੱਖ ਤੋਂ ਉੱਚੀ ਰਹਿਣ ਵਾਲੀ ਹੈ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ ਸੁੱਖ ਸਨੇਹ ਔਰ ਭੈ ਨਹੀਂ ਜਾ ਕੋ ਕੰਚਨ ਮਾਟੀ ਮਾਨੇ ਗੁਰੂ ਪਾਤਸ਼ਾਹ ਨੇ ਤਾਂ ਇਸ ਅਵਸਥਾ ਵਾਲੇ ਮਨੁੱਖ ਨੂੰ ਸਾਧ ਸੰਤ ਜਾਂ ਬ੍ਰਹਮ ਗਿਆਨੀ ਕਿਹਾ ਪਰ ਇਹ ਲੋਕ ਜਿਹੜੇ ਨੇ ਛੋਟੀ ਜਿਹੀ ਗੱਲ ਦੇ ਉੱਪਰ ਅੱਗ ਬਗੁੱਲੇ ਹੋ ਜਾਂਦੇ ਨੇ ਸਾਨੂੰ ਇਹਨਾਂ ਦੇ ਬਾਰੇ ਸੋਚਣਾ ਪਵੇਗਾ ਕੀ ਇਹ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦੇ ਜਾਂ ਗੁਰੂ ਨਾਨਕ ਸਾਹਿਬ ਨੇ ਜਿਹੜਾ ਆਤਮਕ ਤੇ ਅਧਿਆਤਮਕ ਚਿੰਤਨ ਦਿੱਤਾ ਹੈ ਕੀ ਇਹਨਾਂ ਲੋਕਾਂ ਦੇ ਕੋਲ ਉਸ ਚਿੰਤਨ ਦੇ ਬਰਾਬਰ ਦਾ ਸਹਿਜ ਜਾਂ ਉਹ ਆਤਮਕ ਜਾਂ ਅਧਿਆਤਮਕ ਅਵਸਥਾ ਹੈ ਤੇ ਜੇ ਇਹਨਾਂ ਲੋਕਾਂ ਦੇ ਕੋਲ ਉਹ ਅਵਸਥਾ ਨਹੀਂ ਹੈ ਤੇ ਗੁਰੂ ਸਾਹਿਬ ਇੱਕ ਪ੍ਰਚਾਰਕ ਹੋਣਾ ਬੜੀ ਚੰਗੀ ਗੱਲ ਹੈ ਇਹ ਕੌਮ ਦਾ ਪ੍ਰਚਾਰ ਕਰਨ ਫਿਰ ਅਸੀਂ ਇਹਨਾਂ ਨੂੰ ਰੱਬ ਕਿਉਂ ਤਸਲੀਮ ਕਰੀ ਕਰ ਬੈਠੇ ਹਾਂ ਤੇ ਦੂਜੀ ਗੱਲ ਹੈ ਕਿ ਦਰਅਸਲ ਮੈਂ ਹੁਣ ਆਖਰ ਦੇ ਵਿੱਚ ਇਸ ਗੱਲ ਨੂੰ ਸਮੇਟਣਾ ਚਾਹੁੰਦਾ ਹੈ ਕਿ ਹਸਰੇ ਰੇਖ ਦੇ ਵਿੱਚ ਮੈਂ ਗਾਇਕ ਦੀ ਕੋਈ ਉਹ 'ਚ ਵਜ਼ਾਹਤ ਨਹੀਂ ਕਰ ਰਿਹਾ ਮੈਂ ਤਾਂ ਕੇਵਲ ਇੱਕ ਗੀਤ ਦੇ ਆਧਾਰਿਤ ਗੱਲ ਕਰ ਰਿਹਾ ਕਿਉਂਕਿ ਉਹਦੇ ਵਿੱਚ ਜਿਹੜੀਆਂ ਉਸ ਗੀਤ ਦੇ ਵਿੱਚ ਜਿਹੜੀਆਂ ਗੀਤਕਾਰ ਨੇ ਗੱਲਾਂ ਲਿਖੀਆਂ ਨੇ ਉਹ ਅੱਜ ਦੇ ਸਮੇਂ ਦੀ ਸਮੱਸਿਆ ਹੈ ਕਿਉਂਕਿ ਉਸ ਗਾਇਕ ਦੇ ਨਾਲ ਨਾ ਤਾਂ ਮੇਰਾ ਕੋਈ ਨਿੱਜੀ ਸੰਬੰਧ ਹੈ ਅਤੇ ਨਾ ਇਹਨਾਂ ਅੱਜ ਦੇ ਜਿਹੜੇ ਮਹਾਂਪੁਰਸ਼ ਨੇ ਜਾਂ ਬਾਬੇ ਨੇ ਜਾਂ ਸੰਤ ਨੇ ਅਤੇ ਨਾ ਇਹਨਾਂ ਦੇ ਨਾਲ ਮੇਰਾ ਕੋਈ ਵਿਰੋਧ ਹੈ ਸਗੋਂ ਮੇਰੀ ਜਾਂਚ ਜੇ ਇਸ ਗੱਲ ਨੂੰ ਅਸੀਂ ਇੱਕ ਵੱਡੇ ਪੱਧਰ ਦੇ ਵਿੱਚ ਜਾਂ ਇੱਕ ਵਿਸ਼ਾਲਤਾ ਦੇ ਦਾਇਰੇ ਦੇ ਰੂਪ ਦੇ ਵਿੱਚ ਵੇਖਦੇ ਤਾਂ ਮੇਰੇ ਖਿਆਲ ਦੇ ਨਾਲ ਸਾਨੂੰ ਅੱਜ ਜੇ ਉਸ ਗਾਇਕ ਨੇ ਪਤਿਤ ਹੁੰਦਿਆਂ ਹੋਇਆਂ ਵੀ ਕੌਮੀ ਸਮੱਸਿਆਵਾਂ ਦੀ ਗੱਲ ਕੀਤੀ ਹੈ ਅੱਜ ਜੇ ਉਸ ਗਾਇਕ ਨੇ ਬਿਨਾਂ ਕੇਸ ਦਾੜੀ ਦੇ ਹੁੰਦਿਆਂ ਹੋਇਆਂ ਵੀ ਜੇਕਰ ਸਿੱਖਾਂ ਦੇ ਉੱਪਰ ਵਾਪਰੇ ਕਤਲੇਆਮ ਦੀ ਗੱਲ ਕੀਤੀ ਇੱਕ ਫਿਲਮ ਦੇ ਵਿੱਚ
ਤਾਂ ਮੇਰੇ ਖਿਆਲ ਦੇ ਨਾਲ ਸਾਨੂੰ ਉਹਦੀ ਪਿੱਠ ਥਾਪੜਨੀ ਚਾਹੀਦੀ ਸੀ। ਔਰ ਜੇਕਰ ਅਸੀਂ ਸੱਚਮੁੱਚ ਬ੍ਰਹਮ ਗਿਆਨੀ ਜਾਂ ਬ੍ਰਹਮ ਦਰਸ਼ੀ ਵਾਲੀ ਅਵਸਥਾ ਹੁੰਦੀ ਸਾਡੀ, ਤਾਂ ਮੇਰੇ ਖਿਆਲ ਦੇ ਨਾਲ ਸਾਨੂੰ ਉਹਦੀ ਪਿੱਠ ਦੇ ਉੱਪਰ ਖੜੇ ਹੋਣਾ ਚਾਹੀਦਾ ਸੀਗਾ। ਔਰ ਕੋਈ ਸ਼ੱਕ ਨਹੀਂ ਕਿ ਅਸੀਂ ਇੱਕ ਗੱਲ ਜ਼ਰੂਰ ਕਹਿ ਸਕਦੇ ਸੀਗੇ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਇਸਲਾਮੀ ਸ਼ਾਇਰਾਂ ਨੇ, ਇਸਲਾਮੀ ਕਿੱਸਾਕਾਰਾਂ ਨੇ ਕਿਤੇ ਨਾ ਕਿਤੇ ਇਸਲਾਮ ਦੇ ਵਿੱਚ ਆਏ ਨਿਧਾਰ ਦੇ ਉੱਪਰ ਟਿੱਪਣੀਆਂ ਜ਼ਰੂਰ ਕੀਤੀਆਂ ਨੇ, ਪਰ ਉਹਨਾਂ ਦੀ ਵਿਰੋਧਤਾ ਇਸ ਕਰਕੇ ਨਹੀਂ ਹੋਈ ਕਿ ਉਹ ਖੁਦ ਆਪਣੇ ਧਰਮ ਦੇ ਵਿੱਚ ਪੱਕੇ ਸੀ। ਇਹੀ ਅਸੀਂ ਇੰਨਾ ਵੱਡਾ ਵਿਵਾਦ ਕਰਨ ਦੀ ਬਜਾਏ ਜੇਕਰ ਉਸ ਗੀਤਕਾਰ ਨੂੰ ਸਨਮਾਨਿਤ ਵੀ ਕਰਦੇ ਤਾਂ ਉਹਦੇ ਨੂੰ ਇਹ ਵੀ ਕਹਿੰਦੇ ਕਿ ਮੇਰੇ ਵੀਰ ਜਿੰਨੀ ਖੂਬਸੂਰਤੀ ਦੇ ਨਾਲ, ਮੈਂ ਇੱਕ ਤੁਹਾਡੇ ਨਾਲ ਇੱਕ ਇਸਲਾਮੀ ਦਾਰਸ਼ਨਿਕ ਦੀ ਗੱਲ ਸਾਂਝੀ ਕਰਦਾ, ਉਹ ਇੱਕ ਇਸਲਾਮੀ ਦਾਰਸ਼ਨਿਕ ਧਰਮ ਨੂੰ ਬੜਾ ਮੰਨਿਆ ਕਰਦਾ ਸੀ ਤੇ ਇੱਕ ਦਿਨ ਉਸਦੇ ਕੋਲ ਇੱਕ ਨਾਸਤਿਕ ਵਿਅਕਤੀ ਆ ਗਿਆ ਜਿਸਨੇ ਦੁਨੀਆਂ ਦੇ ਸਾਰੇ ਧਰਮਾਂ ਨੂੰ ਪੜ੍ਹ ਲਿਆ ਸੀ ਤੇ ਉਹ ਆ ਕੇ ਕਹਿੰਦਾ ਮੈਂ ਤੇਰੇ ਨਾਲ ਚਰਚਾ ਕਰਨੀ ਚਾਹੁੰਦਾ, ਮੈਂ ਤੇਰੇ ਨਾਲ ਬਹਿਸ ਕਰਨੀ ਚਾਹੁੰਦਾ। ਉਸ ਇਸਲਾਮ ਦੇ ਦਾਰਸ਼ਨਿਕ ਨੇ ਕਿਹਾ ਠੀਕ ਹੈ, ਮੈਂ ਤੇਰੀ ਗੱਲ ਸੁਣਨ ਨੂੰ ਤਿਆਰ ਹੈ। ਉਹ ਬੈਠ ਕੇ ਸਾਹਮਣੇ ਸਾਰੀ ਰਾਤ ਚਰਚਾ ਕਰਦਾ ਰਿਹਾ ਕਿ ਰੱਬ ਨਾਂ ਦੀ ਕੋਈ ਚੀਜ਼ ਨਹੀਂ। ਜਦੋਂ ਸਵੇਰ ਹੋਈ ਤਾਂ ਉਸ ਇਸਲਾਮੀ ਦਾਰਸ਼ਨਿਕ ਨੇ ਉਸਦੇ ਪੈਰ ਚੁੰਮ ਰਹੇ, ਕਹਿੰਦਾ ਯਾ ਖੁਦਾ ਯਾ ਅੱਲਾ, ਇੰਨਾ ਸਿਆਣਾ ਮਨੁੱਖ, ਇੰਨਾ ਰੋਸ਼ਨ ਦਿਮਾਗ, ਇੰਨੀ ਉੱਚੀ ਮਾਨਸਿਕਤਾ, ਇੰਨੀ ਚੇਤਨਤਾ, ਸੱਚਮੁੱਚ ਪਰਮਾਤਮਾ ਨੇ ਕਿੰਨੀ ਸੋਹਣੀ ਚੀਜ਼ ਬਣਾਈ ਹੈ। ਜਦੋਂ ਉਸਨੇ ਫਿਰ ਪਰਮਾਤਮਾ ਦਾ ਨਾਂ ਸੁਣਿਆ ਤਾਂ ਉਹ ਨਾਸਤਕ ਵਿਅਕਤੀ ਸੋਚ ਕੇ ਫਿਰ ਉਹਦੇ ਪੈਰਾਂ 'ਤੇ ਪੈ ਗਿਆ, ਕਹਿੰਦਾ ਨਹੀਂ ਸੱਚਮੁੱਚ ਰੱਬ ਹੈ। ਸੋ ਜੇਕਰ ਸਾਡੀ ਜ਼ਬਾਨ ਦੇ ਵਿੱਚੋਂ ਇਹ ਗੱਲਾਂ ਆਉਂਦੀਆਂ ਕਿ ਇੰਨੀ ਸਰੀਰੀ ਆਵਾਜ਼ ਦਾ ਮਾਲਕ ਇਹ ਨੌਜਵਾਨ, ਇੰਨੀ ਕੌਮੀ ਚੇਤਨਤਾ ਨੂੰ ਆਪਣੇ ਹਿਰਦੇ 'ਚ ਲੈ ਕੇ ਤੁਰਨ ਵਾਲਾ ਇਹ ਨੌਜਵਾਨ, ਜਾਂ ਇਸ ਰੂਪ ਦੇ ਵਿੱਚ ਕੌਮ ਦੀਆਂ ਸਮੱਸਿਆਵਾਂ ਨੂੰ ਬਿਆਨ ਕਰਨ ਵਾਲਾ ਇਹ ਨੌਜਵਾਨ, ਜੇਕਰ ਗੁਰਸਿੱਖੀ ਦੇ ਰੂਪ ਦੇ ਵਿੱਚ, ਇੱਕ ਸਾਬਤ ਸੂਰਤ ਸਿੱਖ ਦੇ ਰੂਪ ਦੇ ਵਿੱਚ ਇੱਕ ਗਾਇਕੀ ਦਾ ਉਹ ਮਿਆਰ ਪੈਦਾ ਕਰੇ, ਇੱਕ ਰੰਗ ਭਰ ਦੇਵੇ, ਇੱਕ ਦਰਦ ਭਰ ਜਾਵੇ ਕਿ ਕਿਸ ਤਰ੍ਹਾਂ ਦੇ ਨਾਲ ਸਾਡਾ ਕਤਲੇਆਮ ਹੋਇਆ, ਉਹ ਉਸ ਜੋਸ਼ ਨੂੰ ਜਨਮ ਦੇਵੇ, ਸਾਡੇ ਉਹਨਾਂ ਜਜ਼ਬਾਤਾਂ ਨੂੰ ਜਗਾ ਦੇਵੇ ਕਿ ਕਿਸ ਤਰ੍ਹਾਂ ਦੇ ਨਾਲ ਅਸੀਂ 1.25 ਲੱਖ ਦੇ ਨਾਲ ਜੂਝਦੇ ਰਹੇ ਹਾਂ, ਕਿਸ ਤਰ੍ਹਾਂ ਸਾਡੇ ਵਡੇਰਿਆਂ ਨੇ ਚੱਕੀ ਦੇ ਉੱਪਰ, ਚੱਕੜੀ ਦੇ ਉੱਪਰ ਵੀ ਧਨ ਘੜੀ, ਧਨ ਚੱਕੜੀ ਧਨ ਨਿਆਉ ਤੁਮਾਰਾ, ਧਰਮ ਹੇ ਥੰਮ ਚੜ੍ਹੇ ਚ ਰੱਖੜੀ, ਧਨ ਵਜ਼ੂਦ ਤੁਮਾਰਾ ਦੀ ਗੱਲ ਕੀਤੀ ਹੈ। ਕਿਸ ਤਰ੍ਹਾਂ ਸਾਡੀਆਂ ਬੀਬੀਆਂ ਨੇ ਛੋਟੇ ਛੋਟੇ ਬੱਚਿਆਂ ਦੇ ਟੁਕੜੇ ਆਪਣੀ ਝੋਲੀਆਂ ਦੇ ਵਿੱਚ ਪੁਆਏ ਨੇ, ਕਿਸ ਤਰ੍ਹਾਂ ਦੇ ਨਾਲ ਅਸੀਂ ਆਰੇ ਹੇਠ ਵੀ ਇੱਕ ਆਨੰਦ ਨੂੰ ਮਾਣਿਆ, ਕਿਸ ਤਰ੍ਹਾਂ ਦੇ ਨਾਲ ਅਸੀਂ ਬੰਦ ਬੰਦ ਕਟਾ ਕੇ ਵੀ ਆਪਣੇ ਧਨ ਦੀ ਜਿਹੜੀ ਭੰਨ ਘੜ ਹੈ ਉਹ ਕੌਮ ਦੇ ਅੱਗੇ ਭੇਟਾ ਕਰ ਦਿੱਤੀ ਹੈ, ਕਿਸ ਤਰ੍ਹਾਂ ਅਸੀਂ ਸੀਸ ਤਲੀਆਂ ਦੇ ਧੜਕੇ ਲੜੇ ਹਾਂ। ਜੇ ਕਿਤੇ ਇਹ ਨੌਜਵਾਨ ਜਿਹੜਾ ਸਰੀਰੀ ਆਵਾਜ਼ ਦਾ ਮਾਲਕ ਹੈ, ਜੇ ਕਿਤੇ ਗੁਰਸਿੱਖੀ ਦੇ ਰੂਪ ਦੇ ਵਿੱਚ ਇੱਕ ਜਲਾਲ ਨੂੰ ਜਨਮ ਦੇਵੇ ਤਾਂ ਸੱਚ ਜਾਣਿਓ ਸਾਨੂੰ ਉਹਦੀ ਪਿੱਠ 'ਤੇ ਖੜਾ ਹੋਣਾ ਚਾਹੀਦਾ ਸੀਗਾ। ਸੋ ਗੁਰੂ ਸਾਹਿਬ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਆਓ ਫਿਰ ਫਤਿਹ ਦੀ ਸਾਂਝ ਪਾਏ, ਕੋਈ ਰਸਨਾ ਵਾਂਝੀ ਨਾ ਰਹੇ ਜੀ। ਗੱਜ ਕੇ ਆਖਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।